बिस्मिल्लाह रहमान रहीम, अस्सलाम वालेकुम। मैं मसदागर सैन, उम्मीद करना तुम सारे ठीक ठाक हो गए। तो अज का व्लॉग करने स्टार्ट। अज मैं चला वा शहर, एक दो छोटे छोटे काम ने वो नबेड़ने ना, एक काम करके ना ला के उन्हें ड्रिल मशीन परदे पुरदे सारे घर के ना, सिर्फ दो कमरे लगे ने सारे घर के लगना है ना। तो जो बकाया परदे घट ने परदे ला के आने, एक बड़े गेट अगे लाने वास्ते व्डा परदा लिया के उदा रखा है, वो पैप शैप ला के आने। उत्ते छत वाले कमरे जे परदे पुरदे लगने ने, उन्होंने पैप शैप के परदे तो सारा कुछ लैके आने। उस तो बाद इस तरह करने, पता करने जी पेपर शीट होंगी उस रेट का, उस तो बाद जो कर पता करा पैलिंग का, ठीक है। जिहड़ी चीज़ है ना जो सस्ती पई ना, आस्ता आस्ता करके एक एक दो दो कमरे की करके हौली हौली करके ना सारे घर आप करवा लैनी है इंशाला, अल्लाह दे हुक्म नाल। तो हुण चलने शहर जाके पता करके आने, पता करके फिर जिहड़ी चीज़ का एस्टीमेट सही बनया ना, जी सही सोहनी लगती हुई तो एस्टीमेट बनया, वो फिर करवानी शुरू करांगे। तो जे ना कोई भी हिसाब किताब लगा फिर इस तरह करांगे सारे घर में आप पेंट ही करवा ला। तो हुण शहर जाने तो पहला ना एक बार अब्बू होरां नूं पुछ के, अम्मी नूं पुछ के, तो फिर चलने शहर जाके सारिया चीज़ा लैके आने। शहर जाने मैं तो मेरा पुत्र टिंडी हैट, इहनूं टिंडी आंदा जावां तां इहनूं पता लग जांदा, शर्म आ जांदी जवान। इधर वेख कैमरे वाल नूं, इधर तो वेख साहब, इधर वेख, इधर वेख, इधर कैमरे वाल, इधर कैमरे वाल वेख। अब्बू जी, हाँ जी, मार जी रब का ना रहे अज चेता भुलिया फिर उथे ही रही घर ना आई। चलो ठीक, आहो करा जा कैसी टेंडली शिक्री है धुप्प दे विच, ऐ जवार अगे पूरे भार ना बैठा है। आहते हाँ मामू, सारे तो पहले जाना आसमान फोम वाले को, आप लैने ने परदे वास्ते पैप, उस तो बाद फिर बाकी चीजा लैने। चलो ठीक है, मैं कारपेट का पता करना, तो भी कारपेट का की रेट रूट आते ने कितना होता। चलो कर लेने आसमान फोम शोपर, हम पहुंच गए हैं जी, यहाँ से जी फॉर्म देखते हैं। अस्सलाम वालेकुम जी, बिस्मिल्लाह। भाई जान से कहा कि पर्दों वालो जो पैप है ना वो दिखाएं, वो कह रहे हैं कि मेरे पीछे पीछे आ जाए। चलो चलो, कर लो साहब मामू जी, कारपेटर देख ले, मामू कह रहे हैं कि जो कारपेटर थले फॉर्म बिछाई ना वो भाई कह रहे हैं दिखाओ, भाई कह रहे हैं आ जाओ, ये नीचे गोदाम में जा रहे हैं, यहाँ पर फॉर्म पड़ा हुआ है। दो चीजा हो पता कर पता कर लिए, कोई अपना एक्सीडेंट ला लिये भी खर्चा होता है, मामा जी की बनता पता कम वही जाए। चलो आ भाई ने फ्लैक्स आने। अस्सलाम वालेकुम, अच्छा भाई अपने को फ्लैक्सा मिल जाते जिम्मे दीवार लगे कार चला। सर इस तरह करो, सू ना दो लेंथा पैप दिया देवो, तो ना जो परदे पुरदे लाने वास्ते होंगे ना किलियां चिड़ियाँ, वो सारा कुछ दे दो। पैप असी ला लेने हूँ, बाकी समान जो ना चौक के दुकान उतो मिलना है, उतो लैके तो फिर चलने घर। अचार मिल गए ने इतों, बाकी चार फिर शॉप तो जाके पता करना है।
ਤੋਂ ਲੈਨੇ ਆ ਬਿਜਲੀ ਵਾਲੀ ਦੁਕਾਨ ਤੋਂ ਗੱਟੀਆਂ ਤੇ ਖੜਪੇਚੇ ਆਹਦ ਯਾਰ ਹੁਣ ਨਾ ਸਪਾਟੂ ਨਾਲ ਸਿੱਧਾ ਜਾ ਕੇ ਨਾ ਮਤਲਬ ਕਿੱਥੇ ਬ੍ਰੇਕ ਮਾਰਨੀ ਕਿੱਥੇ ਉੱਥੇ ਜਿੱਥੇ ਰਾਜ ਕੁਛ ਆਇਆ ਸੀ ਨਹੀਂ ਉੱਥੇ ਉਹ ਯਾਰ ਇੱਕ ਮੇਰਾ ਕਲਾਸ ਵਾਲਾ ਸੀ ਮੁੰਡਾ ਉਹਨੇ ਨਾ ਰੱਖੀਆਂ ਨੇ ਡਰਿੱਲਾਂ ਡਰੁੱਲਾਂ ਹੈਮਰ ਜਾ ਹੈਮਰ ਡਰਿੱਲਾਂ ਕੀ ਸਾਧ ਦੇਣ ਉਹਨਾਂ ਨੂੰ ਉਹ ਆਪਾਂ ਇੱਕ ਡਰਿੱਲ ਲੈਣੀ ਯਾਰ ਉਹ ਕੋਲ ਚਲੀਏ ਉਹਦੇ ਕੋਲ ਜਾ ਕੇ ਡਰਿੱਲ ਲਈਏ ਤੇ ਫਿਰ ਚੱਲਦੇ ਘਰ ਕੋਈ ਪਲੰਬਰੀ ਦਾ ਕੰਮ ਨਹੀਂ ਕਰਨਾ ਸਿਰਫ ਘਰ ਇਸਤੇਮਾਲ ਕਰਨੀ ਛੋਟੇ ਮੋਟੇ ਇਸਤੇਮਾਲ ਪੱਤੇ ਵਗੈਰਾ ਲਾ ਲੈ ਜਾਂ ਕੁਛ ਦੀਵਾਰ ਚ ਸਰਾਸ ਨੂੰ ਮਾਰ ਕੇ ਵੀ ਤਾਰ ਨੂੰ ਰੰਗ ਰੰਗ ਕਰ ਲਈ ਬਸ ਐ ਹੀ ਕੰਮ ਗਰੈਂਡਰ ਡਰਿੱਲਾਂ ਤੁਸੀਂ ਆ ਚਾਰਜਿੰਗ ਆ ਰਹੀ ਹੈ ਇਹ ਸਰ ਬੁਸ਼ ਕੰਪਨੀ ਦੀ ਇਹ ਜਰਮਨੀ ਦੀ ਬ੍ਰੈਂਡਨ ਮਾਲ ਜਰਮਨੀ ਦਾ ਸਹੀ ਇਹ ਚੀਜ਼ ਤਾਂ ਬੜੀ ਜ਼ਬਰਦਸਤ ਚਲਾ ਕੇ ਵੀ ਚੈੱਕ ਕਰਾਉਂਦਾ ਜੀ ਜੀ ਬਿਲਕੁਲ ਉਧਰ ਮਾਮਾ ਲਗਾ ਲਓ ਸੋਚ ਚਲੋ ਇੱਥੇ ਲਗਾ ਲਓ ਇੱਥੇ ਲਗਾ ਲਓ ਇੰਨੀ ਸਪੀਡ ਨਹੀਂ ਜੀ ਇਹ ਹੁਣ ਸਹੀ ਹੈ ਇਹ ਹੁਣ ਨੀ ਲਾਤਾ ਚੱਕ ਮਾਰ ਜਾਂਦਾ ਕੁਛ ਵੀ ਨੀ ਕਸਣਾ ਆਹ ਘੰਟਾ ਲਾ ਲਾ ਕੇ ਇੰਨਾ ਹੀ ਕਰਦੇ ਰਹਿੰਦੇ ਨਹੀਂ ਸਾਜੀ ਉਹ ਕਲੰਪ ਦਾ ਜਿਹੜਾ ਤਾਰ ਨੂੰ ਪਾਇਆ ਤਾਰ ਇੰਜ ਹੋ ਜਾਂਦੀ ਹੈ ਤੇ ਡਰਿੱਲ ਮਸ਼ੀਨ ਅਸੀਂ ਲਾ ਲਈਏ ਤੇ ਹੁਣ ਚੱਲਦੇ ਹਾਂ ਘਰ ਨੂੰ ਘਰ ਜਾ ਕੇ ਤੈਨੂੰ ਇਸਤੇਮਾਲ ਕਰਕੇ ਤੇ ਫਿਰ ਦਿਖਾਉਂਦੇ ਹਾਂ ਓਕੇ ਰਸ਼ ਭਾਈ ਸ਼ੁਕਰੀਆ ਓਕੇ ਜੀ ਸ਼ੁਕਰੀਆ ਤੇ ਆ ਭਾਈ ਆ ਬੰਦਾ ਮੇਰਾ ਕਲਾਸ ਫੈਲੋ ਹੈ ਠੀਕ ਹੈ ਤੇ ਇਹਦੇ ਕੋਲ ਆਏ ਸਾਂ ਸਾਰਾ ਸ਼ਹਿਰ ਛੱਡ ਕੇ ਤੇ ਫੁੱਲ ਪਿਆਰ ਮੁਹੱਬਤ ਕੀਤੀ ਵੀਰ ਨੇ ਤੁਹਾਡੇ ਨਾਲ ਮੈਂ ਪਿੱਛੋਂ ਪੁੱਛ ਕੇ ਆਇਆ ਉਹੀ ਹੈਮਰ ਜਿਹੜੀ ਹੈ ਉਹੀ ਜਿਹੜੀ ਡਰਿੱਲ ਹੈ ਨਾ ਉਹ ਸਾਨੂੰ ਤਕਰੀਬਨ 5,000-5,500 ਹੀ ਦੇ ਰਹੇ ਸਨ ਜਿਹੜੀ ਨਾ ਬਿਲਕੁਲ ਲੈਸ ਕਰਕੇ ਥੋੜ੍ਹੇ ਪੈਸੇ ਨਹੀਂ ਦੇ ਤੀਆਂ ਤੁਹਾਡੇ ਵਾਸਤੇ ਮੁਹੱਬਤ ਹੈ ਤੇ ਹੁਣ ਲੈਣੇ ਸਨ 2-3 ਵਰਮੇ ਵਰਮੇ ਲਾ ਕੇ ਤੇ ਫਿਰ ਚੱਲਦੇ ਹਾਂ ਘਰ ਅਸਲਾਮੁਅਲੈਕੁਮ ਜੀ ਘਰ ਤੇ ਪ੍ਰਾਹੁਣੇ ਮਿਲ ਤੋਂ ਪਹਿਲਾਂ ਆ ਕੇ ਬੈਠੇ ਨੇ ਤੇ ਧਿਆਨ ਨਾਲ ਥੱਲੇ ਰੱਖ ਲਓ ਇਹਨਾਂ ਨਾਲ ਹੀ ਪਰਦੇ ਲਾਣੇ ਨੇ ਕਮਰੇ ਚ ਅਸਲਾਮੁਅਲੈਕੁਮ ਜੀ ਭਾਜੀ ਕੀ ਹਾਲ ਅੱਲਾ ਦਾ ਸ਼ੁਕਰ ਸਭ ਠੀਕ ਠਾਕ ਸ਼ਾਮ ਦੇ ਨਾ ਤਕਰੀਬਨ 7 ਵੱਜ ਗਏ ਨੇ ਤੇ ਅਸੀਂ ਘਰ ਬਣਾਈ ਸੀ ਆਲੂ ਤੇ ਗਾਜਰਾਂ ਸਬਜ਼ੀ ਬਣਾਈ ਸੀ ਤੇ ਉਹ ਅੰਮੀ ਨੂੰ ਖਾਣਾ ਦਿੱਤਾ ਤੇ ਅੰਮੀ ਕਹਿੰਦੀ ਵੀ ਮੇਰਾ ਦਿਲ ਨਹੀਂ ਕਰਨ ਡਿਆ ਤੂੰ ਇਸ ਤਰ੍ਹਾਂ ਕਰੋ ਮੈਨੂੰ ਨਾ ਥੋੜ੍ਹਾ ਜਿਹਾ ਗੋਸ਼ਤ ਲਿਆ ਦਿਓ ਪੱਕਿਆ ਪਕਾਇਆ ਛੋਰੇ ਆ ਗੋਸ਼ਤ ਸ਼ਹਿਰੋਂ ਲਿਆ ਕੇ ਦੇਵੋ ਨਾ ਇਹ ਥੋੜ੍ਹੀ ਜਿਹੀ ਯਖਣੀ ਲਿਆ ਕੇ ਦਿਓ ਹੁਣ ਇਸ ਟਾਈਮ ਇਹ ਕਿ ਖੁਦ ਤਾਂ ਬਣਾਉਂਦਾ ਬੜਾ ਟਾਈਮ ਲੱਗ ਜਾਣਾ ਇਸ ਵਾਸਤੇ ਜਾਂਦੇ ਹਾਂ ਉੱਥੋਂ ਤਿਆਰ ਹੀ ਜਿਹੜਾ ਮਤਲਬ ਪੱਕਿਆ ਪਕਾਇਆ ਗੋਸ਼ਤ ਅਤੇ ਜਿਹੜਾ ਨਾ ਨਾਲ ਲੈ ਆਉਂਦੇ ਹਾਂ ਯਖਣੀ ਲੈ ਆਉਂਦੇ ਥੋੜ੍ਹੀ ਜਿਹੀ ਨਾਲ ਥੋੜ੍ਹੀ ਜਿਹੀ ਮਿਠਾਈ ਲੈ ਕੇ ਆਵਾਂਗੇ ਉੱਦਾਂ ਦੀ ਮਿਠਾਈ ਆਉਂਦੀ ਸੀ ਅਤੇ ਅੱਬੂ ਕਹਿੰਦੇ ਹਨ ਕਿ ਬੜੀ ਮਜ਼ੇਦਾਰ ਸੀ ਹਾਂਜੀ ਸੈਂਡਵਿਚ ਲੈ ਕੇ ਆਵਾਂ ਚੱਲ ਠੀਕ ਹੈ ਲੈ ਆਵਾਂਗਾ ਸੈਨ ਹਾਂਜੀ ਤੂੰ ਤਾਂ ਨਹੀਂ ਕੁਛ ਲੈ ਲਿਆਉਣੀ ਜਲੇਬੀਆਂ ਖਾਧੀਆਂ ਪਕੌੜੇ ਲਿਆ ਦਿਓ ਪਕੌੜੇ ਲਿਆ ਦੇਵਾਂ ਹਾਂਜੀ ਚੱਲ ਠੀਕ ਹੈ ਲਿਆ ਦਿੰਦਾ ਸਰ 1 ਕਿਲੋ ਚਿਕਨ ਕਰ ਦੋ ਥੋੜਾ ਛੋਰੇ ਵਾਲਾ ਬਣਾਉਣਾ ਉਸ ਤੋਂ ਇਲਾਵਾ 2 ਸੈਂਡਵਿਚ
ਅੱਧਾ ਕਿਲੋ ਅੱਛੇ ਵਾਲੀ ਬਰਫੀ ਜਿਹੜੀ ਅੱਛਾ ਜੀ ਬਸ ਪੈਕ ਕਰ ਦਿਓ ਹਾਂ ਜੀ ਪੈਕ ਕਰ ਦਿਓ ਠੀਕ ਹੈ ਜੀ ਪਾਰਸਲ ਸਾਡਾ ਹੋ ਗਿਆ ਤਿਆਰ ਹੁਣ ਚੱਲਨੇ ਘਰ ਨੂੰ ਬਾਈ ਨੂੰ ਪੁੱਛਨੇ ਕਿੰਨੇ ਪੈਸੇ ਨੇ ਫਿਰ ਚੱਲਨੇ ਘਰ ਨੂੰ ਬਾਈ ਜਾਨ ਜੀ ਜੀ ਕਿੰਨੇ ਪੈਸੇ ਜੇ ਪਾਰਸਲ ਦੇ 1660 ਹੋ ਗਏ 1660 ਓ ਨੋ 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 ਅੱਜ ਬਹੁਤ ਜ਼ਿਆਦਾ ਹੋ ਗਈ ਚੇਤਾ ਭੁੱਲ ਗਿਆ ਏਟੀਐਮ ਜੋ ਪੈਸੇ ਕਢਾਣੇ ਹਨ ਤੇ ਯਾਦ ਨਹੀਂ ਰਿਹਾ ਸਵੇਰ ਪੈਸੇ ਸਾਰੇ ਲੱਗ ਗਏ ਸਨ ਤੇ ਪੈਸੇ ਨਹੀਂ ਕਢਾਏ ਦੁਬਾਰਾ ਦਾ ਚੇਤਾ ਭੁੱਲ ਗਿਆ ਤੇ ਉਹ ਹੁਣ ਮੈਂ ਪੈਸੇ ਦੇਣ ਲੱਗਾ ਦੇਖਿਆ ਤੇ ਜੇਬ 'ਚ ਪੈਸੇ ਹੀ ਕੋਈ ਨਹੀਂ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਇੱਕ ਮਿੰਟ ਸਿਰਫ ਵੇਟ ਕਰ ਮੈਂ ਇੱਥੋਂ ਏਟੀਐਮ ਮਾਰ ਕੇ ਆਇਆ ਜ਼ਿੰਦਗੀ 'ਚ ਅੱਜ ਪਹਿਲੀ ਦਫਾ ਇਸ ਤਰ੍ਹਾਂ ਹੋਇਆ ਕਿ ਮਤਲਬ ਬਟਵਾ ਕੱਢਿਆ ਤੇ ਜੇਬ 'ਚੋਂ ਪੈਸੇ ਨਹੀਂ ਨਿਕਲੇ ਬਾਅਦ ਜ਼ਿਹਨ 'ਚ ਆਇਆ ਵੀ ਉਹ ਪੈਸੇ ਤਾਂ ਲੱਗ ਗਏ ਹਨ ਸਾਰੇ ਸਾਡੇ ਸ਼ਹਿਰ 'ਚ ਨਵੀਂ ਕਲੋਨੀ ਬਣੀ ਹੈ ਅਤੇ ਮਾਸ਼ਾਅੱਲਾ ਲਾਈਟਿੰਗ ਚੈੱਕ ਕਰੋ ਉਹਨਾਂ ਦੀ समोसा ही लाया मुंडे जो फिर गुस्से हो जाए कि गुस्से भी है समोसा ही ला लो तो भाई जी जिस तरह के तुम आते ना ਸਨੈਨ ਬਹੁਤ ਜ਼ਿਆਦਾ ਮਸ਼ਹੂਰ ਨੇ ਸਨੈਨ ਦਾ ਕਿ ਤਾਂ ਤੁਹਾਨੂੰ ਪਤਾ ਲੱਗ ਜਾਣਾ ਤਾਂ ਤੁਸੀਂ ਹੈ ਨਾ ਇਹਦਾ ਜਿੰਨਾ ਮਸ਼ਹੂਰ ਵੀ ਕੁਛ ਨਹੀਂ ਤੇ ਚੈੱਕ ਕਰੋ ਇਹਦੇ ਕੰਮ ਮੈਂ ਸੈਂਡਵਿਚ ਲੈ ਕੇ ਆਉਂਦਾ ਅੱਧਾ ਘੰਟਾ ਲੰਘ ਗਿਆ ਤੇ ਸੌ ਵੀ ਗਈ ਉਹਨੇ ਚਿਰ ਸਾਲ ਓਏ ਸਾਲ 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 ਚੱਲ ਸੁੱਤੀ ਰਹਿਣ ਦੇ ਜਾਂ ਤੂੰ ਵੀ ਜਾ ਕੇ ਆਪਣੇ ਸਮੋਸੇ ਖਾ ਲੈ ਹੁਣ ਆ ਗਿਆ ਇੱਧਰ ਨੂੰ ਆ ਵੇਖ ਉਹ ਸੌ ਗਈ ਤੇ ਇਹਨੂੰ ਮੁੰਨੀ ਤੂੰ ਦੰਦ ਕਿਵੇਂ ਕੱਢਣ ਡਿਆ ਤੈਨੂੰ ਨੀਂਦ ਨਹੀਂ ਆਉਂਦੀ ਤੈਨੂੰ ਨੀਂਦਰ ਨਹੀਂ ਆਉਂਦੀ ਨਹੀਂ ਆਉਂਦੀ ਅੱਗੋਂ ਪਤਾ ਨਹੀਂ ਕੀ ਫਾਰਸੀ ਜਾਂਦਾ ਚਾਸਮ ਚਾ ਬੁਝੀ ਹਾਂਜੀ ਉਦੋਂ ਤੁਸੀਂ ਆਉਂਦੇ ਹੁੰਦੇ ਮੇਰਾ ਨਾਂ ਲੈ ਕੇ ਤੇ ਲਿਆ ਕੇ ਬਰਫੀ ਵੰਡ ਵੁੰਡ ਦਿੰਦਾ ਹੈ ਤੇ ਆ ਲਓ ਆ ਤੁਹਾਡੇ ਲਈ ਡੱਬਾ ਪੂਰਾ ਆਂਦਾ ਖਾਓ ਇਕੱਲੇ ਮੌਜਾਂ ਕਰੋ ਹੁਣ ਅੱਛਾ ਆਹੋ ਚਲੋ ਫਿਰ ਅੱਜ ਤੇ ਮੌਜਾਂ ਹੁੰਦੀਆਂ ਇਹਨਾਂ ਫਿਰ ਆ ਉਹਨੇ ਆਖਿਆ ਮਜ਼ੇ ਤੇ ਮਾਇਆ ਹੁਣ ਆਉਣਗੇ ਇਹ ਮਜ਼ੇ ਤੇ ਮਾਇਆ ਹੁਣ ਆਉਣਗੇ ਵੀ ਕਿਸੇ ਦਿਨ ਗੱਲ ਸੁਣਨੀ ਹੈ ਹੁਣ ਅੱਛਾ ਅੰਜ ਮਜ਼ੇ ਹੁੰਦੇ ਨਹੀਂ ਆ ਲੱਗੇ ਨਹੀਂ ਮਜ਼ੇ ਅੱਜ ਮਜ਼ੇ ਲੱਗ ਗਏ ਨਾ ਅੱਜ ਲੱਗੇ ਜੀ ਚਲੋ ਠੀਕ ਹੋ ਗਿਆ ਅੱਜ ਭਈਆਂ ਹੱਦਾਂ ਮੁੱਕਦੀਆਂ ਜਾਂਦੀਆਂ ਨਹੀਂ ਅੱਜ ਤਾਂ ਮੁੱਕਦੀਆਂ ਨਾ ਪਈਆਂ ਹੱਦਾਂ ਆ ਇੱਕ ਢੇਲੀ ਮੈਨੂੰ ਵੀ ਦੇ ਦੇ ਯਾਰ ਨਾ ਯਾਰ ਰੋਜ਼ ਨਾ ਪਾ ਯਾਰ ਇੱਕ ਢੇਲੀ ਤਾਂ ਕੀ ਫਰਕ ਪੈਣ ਲੱਗਾ ਯਾਰ ਇੰਨੀਆਂ ਢੇਲੀਆਂ ਨੇ ਆਵੇ ਇਹੀ ਯਾਰ ਅੱਧੀ ਨਹੀਂ ਇੱਕ ਤੇ ਸਬੂਤੀ ਦੇ ਮੈਨੂੰ ਇੱਕ ਤੇ ਸਬੂਤੀ ਦੇ ਦੇ ਨਾ ਮਜ਼ਾ ਖਰਾਬ ਕਰੇਗਾ ਹੋਰ ਕੀ ਕਰ ਨਹੀਂ ਨਹੀਂ ਮਜ਼ੇ ਭਈਆ ਇੱਥੇ ਹੀ ਰਹਿਣਗੇ ਤੇ ਇਸ ਮੇਰਾ ਅੱਜ ਦਾ ਵਲੌਗ ਉਮੀਦ ਕਰਨਾ ਤੁਹਾਨੂੰ ਚੰਗਾ ਲੱਗਾ ਹੋਵੇਗਾ ਚੰਗਾ ਲੱਗਾ ਹੋਇਆ ਤਾਂ ਲਾਈਕ ਕਰਿਓ ਸ਼ੇਅਰ ਕਰਿਓ ਆਪਣੇ ਦੋਸਤਾਂ ਭਾਵ ਨਾਲ ਨਾਲੇ ਮੇਰੇ ਕ੍ਰੇਜ਼ੀ ਚੱਟ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੁਣ ਮਿਲਾਂਗੇ ਅਗਲੀ ਵੀਡੀਓ 'ਚ ਅੱਲਾ ਹਾਫਿਜ਼